ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਕਹਾਂ ਬੁੱਧ ਪ੍ਰਭ ਤੁਛ ਹਮਾਰੀ ਬਰਨ ਸਕੈ ਮਹਿਮਾ ਜੋ ਤਿਹਾਰੀ ਹਮ ਨਾ ਸਗਦ ਕਰ ਸਿਫਤ ਤੁਮਾਰੀ ਆਪ ਲਿਹੋ ਤੁਮ ਕਥਾ ਸੁਧਾਰੀ ਹਮ ਨਾ ਸਗਦ ਕਰ ਸਿਫਤ ਤੁਮਾਰੀ ਆਪ ਲਿਹੋ ਤੁਮ ਕਥਾ ਸੁਧਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਤਉ ਸਤਿਗੁਰ ਫਿਰ ਸੰਗਨ ਭਏ ਚੜਿਓ ਲਿਖਿਓ ਓਮ ਸ੍ਰੀ ਖਾਲਸੇ ਤਬ ਨਾ ਲਿਖਿਓ ਹਮ ਹੁਕਮ ਨਾ ਮੇਟਿਓ ਕੌਮ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਵਡਭਾਗੇ ਹੋ। We are very blessed and we are very fortunate to be in the presence of Dhan Guru Granth Sahib Ji, where today ਜੋੜ ਮੇਲੇ have been celebrated in Birmingham ਤੇ 40 ਪ੍ਰਾਣੀਆਂ ਨੇ ਗੁਰੂ ਅੰਮ੍ਰਿਤ ਪਾਨ ਕਰਕੇ ਖਾਲਸੇ ਪੰਥ ਦੇ ਵਿੱਚ ਸ਼ਾਮਲ ਹੋਏ ਨੇ। Where 40 souls have embarked upon the journey given to us by Guru Gobind Singh Ji, and in complete ਬਾਣਾ ਸੰਪੂਰਨ ਯੂਨੀਫਾਰਮ ਦੇ ਵਿੱਚ ਤਿਆਰ ਪਰ ਤਿਆਰ ਹੋ ਕੇ ਉਹਨਾਂ ਨੇ ਗੁਰੂ ਦੀ ਅੰਮ੍ਰਿਤ ਦੀ ਰਹਿਤ ਤੇ ਗੁਰੂ ਕੀ ਪਹੁਲ ਪ੍ਰਾਪਤ ਕਰਕੇ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਗੁਰੂ ਦੀ ਸਿੱਖਿਆ ਦੀ ਪ੍ਰਾਪਤੀ ਕੀਤੀ ਹੈ। They have entered the early stages of the Guru's instructions by embarking on the path and the discipline that the Guru has given us. ਸੋ ਜਿਵੇਂ ਕੱਲ੍ਹ ਦੇ ਕਥਾ ਦੇ ਪ੍ਰਸੰਗ ਦੇ ਵਿੱਚ ਭਾਈ ਰਤਨ ਸਿੰਘ ਜੀ ਆਪਾਂ ਨੂੰ ਦੱਸਦੇ ਨੇ ਕਿ ਕਿਵੇਂ ਅਨੰਦਪੁਰ ਸਾਹਿਬ ਦੇ ਵਿੱਚ ਹਾਹਾਕਾਰ ਮਚਦੀ ਹੈ। The way in which great chaos is happening in ਅਨੰਦਪੁਰ ਸਾਹਿਬ, ਕਿਵੇਂ ਸਿੱਖਾਂ ਨੇ ਬਦਾਵਾ ਲਿਖ ਕੇ ਗੁਰੂ ਨੂੰ ਕਿ ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨੇ। ਇਵੇਂ ਸਿੱਖਾਂ ਨੇ ਬਦਾਵਾ ਲਿਖ ਕੇ ਗੁਰੂ ਸਾਹਿਬ ਨੂੰ ਦਿੱਤਾ ਹੈ ਤੇ ਹੁਣ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਿੰਘਾਂ ਦੀ ਪਰਖ ਕਰਦੇ ਨੇ। ਨਾ ਮਹਾਰਾਜ ਟੈਸਟ the resolve of their ਗੁਰਸਿੱਖs now। ਦੋਹਰਾ ਤਉ ਸਤਿਗੁਰ ਫਿਰ ਸੰਗਨ ਪਹਿ ਚੜਿਓ ਲਿਖਿਓ ਓਮ। ਸੋ ਗੁਰੂ ਸਾਹਿਬ ਜੀ ਹੁਣ ਖਾਲਸੇ ਪੰਥ ਕੋਲ ਜਾਂਦੇ ਨੇ। ਕਿਉਂ? ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਦੇ ਵਿੱਚ ਜਿੱਥੇ ਬਹੁਤ ਸਾਰੀਆਂ ਸਿੱਖ ਸੰਗਤਾਂ ਰਹਿੰਦੀਆਂ ਸੀ, where many ਗੁਰਸਿੱਖਸ were present and lived। ਜਿਹੜੀਆਂ ਨਿਹੰਗ ਸਿੰਘ ਫੌਜਾਂ ਸੀਗਾ ਉਹ ਸ਼ਹੀਦੀ ਬਾਗ ਤੇ ਰਹਿੰਦੇ ਸੀ। ਜਿਹੜਾ ਖਾਲਸਾ ਸੀਗਾ ਉੱਥੇ ਸ਼ਹੀਦੀ ਬਾਗ 'ਚ ਰਹਿੰਦਾ ਸੀਗਾ। ਜਿਹੜੇ ਅੰਮ੍ਰਿਤਧਾਰੀ ਸਿੱਖ ਸੀ, ਕਿਉਂ ਮਸੰਦਾਂ ਦੀ ਨਿੰਦਿਆ ਚੁਗਲੀ ਸੀ ਕਿ ਖਾਲਸਾ ਸਮੇਂ ਆਏ ਤੇ ਭੱਜੂਗਾ। ਤੇ when warfare comes the Khalsa will run। ਸੋ ਹੁਣ ਸਿੰਘਾਂ ਕੋਲ ਜਾਂਦੇ ਨੇ, ਮਹਾਰਾਜ ਕੇ ਦੱਸਦੇ ਨੇ ਕਿ ਹੁਣ ਵੀ ਭਾਈ ਸਿੱਖਾਂ ਦੀਆਂ ਤੇ ਭੱਜਣ ਦੀਆਂ ਤਿਆਰੀਆਂ। ਸੋ ਇੱਥੇ ਸਿੱਖ ਸਿੰਘ ਨਿਹੰਗ ਦਾ ਫਰਕ ਆ ਇਤਿਹਾਸ ਦੇ ਵਿੱਚ। ਜਿਹੜੇ ਸਿੱਖ ਸੀ ਉਹ ਤਾਂ ਕਹਿੰਦੇ ਗੁਰੂ ਨੂੰ ਹੁਣ ਕਿ ਅਸੀਂ ਤਾਂ ਭੱਜਣਾ ਆ, ਅਸੀਂ ਤਾਂ ਜਾਨ ਬਚਾਉਣੀ ਆ। ਤੇ ਮਹਾਰਾਜ ਨੇ ਕਿਹਾ ਵੀ ਹੁਣ ਸਿੱਖ ਤਾਂ ਕਹਿ ਗਏ ਵੀ ਅਸੀਂ ਭੱਜਣਾ ਆ, ਵੀ ਜਿਨ੍ਹਾਂ ਨੂੰ ਅਸੀਂ ਸਿੰਘ ਬਣਾਇਆ, ਜਿਨ੍ਹਾਂ ਨੂੰ ਅਸੀਂ ਖਾਲਸਾ ਬਣਾਇਆ। The Sikhs are saying that they are running, but those who we have made into Singhs, we have made into Khalsa, let us now test their resolve। ਸ੍ਰੀ ਖਾਲਸੇ ਤਬ ਨਾ ਲਿਖਿਓ ਹਮ ਹੁਕਮ ਨਾ ਮੇਟਿਓ ਕੌਮ। ਤੇ ਸਿੰਘ ਕਹਿੰਦੇ ਨੇ ਕਿ ਮਹਾਰਾਜ ਅਸੀਂ ਤਾਂ ਬਿਲਕੁਲ ਨਹੀਂ ਲਿਖਾਂਗੇ। The Singhs say we will not entertain the idea of writing such a document that would disown our Guru। Instead we will stay within the hukum of the Guru। ਸੋ ਖਾਲਸੇ ਦਾ ਜਿਹੜਾ ਆ ਇਹ ਰਹਿਤ ਵਿੱਚ ਆਉਣਾ ਆ, ਖਾਲਸੇ ਦਾ ਜਿਹੜਾ ਹੈ ਗੁਰੂ ਦੀ ਅੰਮ੍ਰਿਤ ਛਕਣੀ ਹੈ। These are all the early steps towards maintaining and living in the hukum of the Guru। And in times of hardships, when the Singhs' very lives were threatened, they said to the Guru that they would not flee to save their life। ਵੀ ਅਸੀਂ ਅਨੰਦਪੁਰ ਸਾਹਿਬ ਗੁਰੂ ਸਾਹਿਬ ਜੀ ਤੁਹਾਡੇ ਨਾਲ ਹੀ ਰਵਾਂਗੇ, ਜਿਵੇਂ ਜਿਵੇਂ ਤੁਹਾਡਾ ਹੁਕਮ ਹੋਊਗਾ ਅਸੀਂ ਤੁਹਾਡੇ ਹੁਕਮ ਦੀ ਪਾਲਣਾ ਕਰਾਂਗੇ। ਚੌਪਈ ਕਹਿਓ ਖਾਲਸਾ ਹਮ ਸਿਦਕ ਸੰਭਾਰੈ। ਕਿ ਮਹਾਰਾਜ ਜਿਹੜੀ ਅਸੀਂ ਸਿੱਖੀ ਦੀ ਦਾਤ ਪ੍ਰਾਪਤ ਕੀਤੀ ਆਪ ਜੀ ਤੋਂ, ਜਿਹੜੀਆਂ ਅਸੀਂ ਰਹਿਤਾਂ ਸਿੱਖਿਆ ਆਪ ਜੀ ਤੋਂ ਪ੍ਰਾਪਤ ਕੀਤੀ ਅੰਮ੍ਰਿਤ ਸੰਚਾਰ ਦੇ ਵਿੱਚ, the teachings that you have given us, the faith that you have given us and the courage that you have instilled within us, we will preserve all of these things today।
And we would never lose these things just for the sake of preserving our life. कि जान बचाउण वास्ते ਅਸੀਂ ਕਦੇ ਨਹੀਂ ਇੰਨਾ ਸਿਦਕ ਨੂੰ ਹਾਰਾਂਗੇ। एक शीस कया सो शीस ताई कि एक शीस महाराज की है ਤੁਸੀਂ ਇੱਕ ਜਾਨ ਬਚਾਉਣ ਦੀ ਗੱਲ ਕਰਦੇ ਹੋ ਵੀ ਅਸੀਂ ਤਾਂ 100 ਵਾਰ ਜਨਮ ਲੈ ਕੇ 100 ਵਾਰ ਸ਼ਹੀਦ ਹੋਵਾਂਗੇ ਤੁਹਾਡੇ ਲਈ। That the Singh say to Maharaj, why would we entertain the idea of running from battle in order to save our lives when we are ready to die and reborn 100 times just to fight alongside you? हम सिक्खी नह देहंगवाई We will not lose our ਸਿੱਖੀ। ਇਹ ਸਿੱਖੀ ਬਹੁਤ ਮਹਿੰਗੀ ਹੈ। ਭਾਈ ਮੰਝ ਵਰਗੇ ਗੁਰਸਿੱਖਾਂ ਨੇ ਕਿੱਦਾਂ ਸਿੱਖੀ ਕਮਾਈ ਹੈ, ਕਿਵੇਂ ਪੁਰਾਣੇ ਗੁਰਸਿੱਖਾਂ ਨੇ ਕਿਹੋ ਜਿਹੇ ਸਮਿਆਂ ਦੇ ਵਿੱਚ ਸਿੱਖੀ ਦੀ ਘਾਲਣਾ ਇਹਨਾਂ ਨੇ ਕੱਟੀਆਂ ਆ, ਸਿੱਖੀ ਸਿਦਕ ਨਾ ਹਾਰਿਆ। ਉਹਨਾਂ ਨੂੰ ਅਸੀਂ ਅਰਦਾਸ ਵਿੱਚ ਯਾਦ ਕਰਦੇ ਹਾਂ। Those who maintained their faith and courage in times of great hardship, we remember them in the daily ardas, and this was the Singhs that were around Maharaj at that time। हमको जागो जहाँ खड़ाई भी जिथे मर्जी सानू खड़े कर दो महाराज। wherever you tell us to stand, wherever you tell us to go, ਅਸੀਂ ਤਾਂ ਤੁਹਾਡੇ ਹੁਕਮ ਵਿੱਚ ਰਹਿਣ ਵਾਲੇ ਸਿੰਘ ਆ। ਜਾਓ ਤੋ ਸਾਸ ਨਾ ਚੱਕਾ ਪਾਈ ਵੀ ਅਸੀਂ ਤਾਂ ਮਹਾਰਾਜ ਅੰਤਮ ਸਵਾਸ ਤੱਕ ਤੁਹਾਡੇ ਨਾਲ ਰਵਾਂਗੇ, ਅਸੀਂ ਕਿਸੇ ਪਾਸੇ ਨਹੀਂ ਜਾਵਾਂਗੇ। Until the last breath this body takes, we will be by your side। ਸ੍ਰੀ ਸਤਿਗੁਰ ਸਿੰਘ ਲੱਗੇ ਪਿਆਰੇ ਤੇ ਮਹਾਰਾਜ ਵੱਲੋਂ ਹੁਣ ਸਿੰਘ ਪਿਆਰੇ ਲੱਗਦੇ ਨੇ। When if a child was to say to their parent that we will abide by your guidance, we will abide by your instructions, then a parent will become happy। ਤੇ ਇਸੇ ਤਰ੍ਹਾਂ ਹੁਣ ਮਹਾਰਾਜ ਸਿੰਘਾਂ ਵੱਲ ਪਿਆਰ ਬਹੁਤ ਕਰਦੇ ਨੇ। ਸਿੰਘ ਬੜੇ ਪਿਆਰੇ ਲੱਗਦੇ ਮਹਾਰਾਜ ਨੂੰ ਕਿ ਇਹ ਆਪਣੇ ਹੁਕਮ ਦੀ ਪਾਲਣਾ ਕਰ ਰਹੇ ਹੈ। ਹੋਏ ਪ੍ਰਸੰਨ ਗੁਰ ਬਚਨ ਉਚਾਰੇ ਪ੍ਰਸੰਨ ਹੋ ਕੇ ਗੁਰੂ ਕਲਗੀਧਰ ਮਹਾਰਾਜ ਸਿੰਘਾਂ ਨੂੰ ਬਖਸ਼ਿਸ਼ਾਂ ਕਰਦੇ ਨੇ। In a state of great happiness, Guru Gobind Singh Ji gives the Singhs the following blessings। ਧੰਨ ਖਾਲਸੋ ਧੰਨ ਪੰਥ ਭੁਜੰਗੀ ਕਿ ਧੰਨ ਖਾਲਸਾ, ਜਿਹੜਾ ਇਹ ਖਾਲਸਾ ਪੰਥ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੋ ਮੌਜ। This Khalsa is very blessed, this Khalsa is very special, and this Khalsa is very fortunate। Why so? ਮਹਾਰਾਜ ਕਹਿੰਦੇ ਨੇ ਕਿ ਇਹਨਾਂ ਨੇ ਸਿੱਖੀ ਦੀ ਬੀ ਰੱਖ ਲਈ। ਜਦੋਂ ਸਿੱਖ ਵਿਦਾਵਾ ਲਿਖਦੇ ਨੇ ਗੁਰੂ ਸਾਹਿਬ ਜੀ ਨੂੰ ਕਿ ਅਸੀਂ ਤੁਹਾਡੇ ਸਿੱਖ ਨਹੀਂ, when the Sikhs are disowning the Guru and walking away from the Guru, ਉੱਥੇ ਖਾਲਸੇ ਨੇ ਪਹਿਰੇ ਦਿੱਤੇ ਨੇ ਮਹਾਰਾਜ ਕੋਲ। ਮਹਾਰਾਜ ਨੇ ਬਚਨ ਦਿੱਤਾ ਕਿ ਤੁਸੀਂ ਸਿੱਖੀ ਦਾ ਬੀ ਸਾਂਭਿਆ ਆ। If we want to see what Sikhi is, then we find that in a very complete form today, even in these settings where the Guru's langar, the Guru's darbar, the Guru's ret is all manifesting. And this is the essence. This is Sikhi and the purity that the Guru Gobind Singh Ji gave the Khalsa Panth। ਰੱਖਿਓ ਬੀਜ ਜਾਣ ਸਿੱਖੀ ਚੰਗੀ that you have maintained the seeds of Sikhi, that Sikhi might die out in all of the world, but it will never die out from within the Khalsa Panth, it will never die out from within the Nahang Singh। ਇਹ ਮਹਾਰਾਜ ਦੇ ਬਚਨ ਆ ਵੀ ਤੁਹਾਡੇ ਵਿੱਚ ਸਦਾ ਸਿੱਖੀ ਰਹੂਗੀ। ਤੇ ਇਸੇ ਤਰ੍ਹਾਂ ਹੀ ਹੁਣ ਸਿੱਖੀ ਦੇ ਪ੍ਰਚਾਰ ਦੇ ਵਿੱਚ, ਅੰਮ੍ਰਿਤ ਪ੍ਰਚਾਰ ਦੇ, ਅੰਮ੍ਰਿਤ ਸੰਚਾਰ ਦੇ ਪ੍ਰਚਾਰ ਦੇ ਵਿੱਚ ਅੱਜ ਵੀ ਖਾਲਸਾ ਪੰਥ ਉਸੇ ਕੰਮ ਵਿੱਚ ਲੱਗਾ ਹੈ ਜਿਹੜਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 330 ਸਾਲ ਪਹਿਲਾਂ ਲਾਇਆ ਹੈ। ਬਹੁਰ ਖਾਲਸੇ ਐਸੋ ਉਚਾਰਾ ਤੇ ਫਿਰ ਖਾਲਸਾ ਪੰਥ ਮਹਾਰਾਜ ਨੂੰ ਉਚਾਰਦਾ। The Khalsa then speaks to Guru Gobind Singh Ji। ਹਮੈ ਕੋ ਦੱਸੋ ਮੋਰਚਾ ਭਾਰਾ ਮਹਾਰਾਜ ਸਾਨੂੰ ਕੋਈ ਭਾਰੀ ਮੋਰਚਾ ਦੱਸੋ। Guru Sahib gave us a great difficult task. If these armies have descended upon you from all directions, then give us the blessing that we might face one of the most difficult and arduous tasks against us. Wherever there is difficulty, wherever there is hardship, tell us to go to that place and we will go according to your hukum। ਤੋ ਸ੍ਰੀ ਸਤਿਗੁਰ ਐਸੇ ਕਹਿਓ ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਹੁਣ ਸਿੰਘਾਂ ਨੂੰ ਜਵਾਬ ਦਿੰਦੇ ਨੇ। ਗੁਰੂ ਗੋਬਿੰਦ ਸਿੰਘ ਜੀ responds to the Singhs। ਜਹ ਹਮ ਹੋਵਾ ਤਹ ਤੁਮ ਕਹ ਰਹਿਓ ਕਿ ਜਿੱਥੇ ਅਸੀਂ ਹੋਵਾਂਗੇ ਤੁਸੀਂ ਉੱਥੇ ਹੋਵੋਗੇ। ਕਿੱਡੀ ਵੱਡੀ ਬਖਸ਼ਿਸ਼ ਹੈ। ਖਾਲਸਾ ਮੇਰਾ ਰੂਪ ਹੈ, ਖਾਲਸੇ ਨੂੰ ਆਪਣਾ ਰੂਪ ਦਿੱਤਾ। ਖਾਲਸਾ ਮੈਂ ਹੂੰ ਕਰਨ ਨਿਵਾਸ। ਮਹਾਰਾਜ ਦੀ ਬਾਣੀ ਕਹਿ ਰਹੀ ਹੈ ਕਿ ਖਾਲਸਾ ਦੇ ਵਿੱਚ ਮਹਾਰਾਜ ਪ੍ਰਵੇਸ਼ ਹੈ। ਜਿੱਥੇ ਇੰਨੇ ਸਾਰੇ ਖਾਲਸੇ ਇਕੱਠੇ ਹੁੰਦੇ ਨੇ, ਅੰਮ੍ਰਿਤ ਸੰਚਾਰ ਹੁੰਦੇ ਨੇ, ਤੇ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਹੈ ਕਿ ਅਸੀਂ ਇਹਨਾਂ ਦੇ ਵਿੱਚ ਹਾਂ। ਤੇ ਉੱਥੇ ਵੀ ਮਹਾਰਾਜ ਨੇ ਸਿੰਘਾਂ ਨੂੰ ਇਹੀ ਬਚਨ ਦਿੱਤੇ ਆ ਕਿ ਜਿੱਥੇ ਜਿੱਥੇ ਅਸੀਂ ਹੋਵਾਂਗੇ ਤੁਸੀਂ ਸਾਡੇ ਨਾਲ ਹੋਵੋਗੇ। ਬਾਦ ਖਾਲਸਾ ਸੋ ਮਨ ਲਈ ਕਿਉਂ ਖਾਲਸੇ ਨੇ ਗੁਰੂ ਸਾਹਿਬ ਜੀ ਦੇ ਹੁਕਮ ਦੀ ਪਾਲਣਾ ਕੀਤੀ। The Khalsa abided by the hukum that Guru Gobind Singh Ji had given them, and for this reason Guru Gobind Singh Ji told the Khalsa that they will forever remain by the side of the 10th master। ਤੋ ਲੋਕਨ ਸੁਨ ਭਾਜੜ ਕਰ ਦਈ ਕਿ ਜਿਹੜੇ ਲੋਕਾਂ ਦੇ ਮਨ ਸੀਗੇ ਕਿ ਅਸੀਂ ਅਨੰਦਪੁਰ ਸਾਹਿਬ ਛੱਡ ਕੇ ਭੱਜ ਜੀ, ਹੁਣ ਉਹਨਾਂ ਨੂੰ ਤਾਂ ਭਾਜਣਾ ਪੈ ਗਈਆਂ। These people became greatly frightened when they were intent on running away from Anandpur Sahib।
when they learned that the Khalsa was ready to stand and stay in Anandpur Sahib and defend it, they became greatly afraid. Dohra Sahib Zadan Sagan la Saath Tiyari Keen. ਤੇ ਕਿਉਂ ਉਹਨਾਂ ਨੇ ਫਿਰ ਤਿਆਰੀਆਂ ਕੀਤੀਆਂ ਵੀ ਹੁਣ ਛੱਡਣ ਦੀਆਂ ਨਾਲ ਸਾਹਿਬਜ਼ਾਦੇ the Guru's family, the Guru's 4 sons, ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਹੁਣ ਅਨੰਦਪੁਰ ਸਾਹਿਬ ਕਿਲੇ ਦੀ ਛੱਡਣ ਦੀਆਂ ਤਿਆਰੀਆਂ ਕੀਤੀਆਂ ਹੈ। ਸਮੇਂ ਸਾਂਝਦਾ ਆਨੰਦਪੁਰ ਤਰੇ ਰੋਪੜ ਵੱਲ ਚੀਨ। And then leaving Anandpur Sahib, they say afterwards Ropad, because remember the Guru Sikhs have already written up a dawa to the Guru saying that they will leave. Maharaj ਨੇ ਸਿੰਘਾਂ ਨੂੰ ਬੜੀ ਵਾਰ ਕਿਹਾ ਕਿ ਸਿੰਘ ਹੌਂਸਲਾ ਰੱਖੋ, ਸਿੱਖੋ, ਹੌਂਸਲਾ ਰੱਖੋ, ਪਰ ਨਹੀਂ ਅਕਾਲ ਪੁਰਖ ਦਾ ਪਾਣਾ with the whatever was destined to be ultimately will always be. And in this way the Sikhs were unable to hold on to the teachings of the Guru at that time, and Guru Sahib Ji with their family sets about leaving Anandpur Sahib in the direction towards Ropad. ਕਿਛਕ ਸਿੰਘ ਤੋਂ ਪਿਛਾ ਲਗਾਈ। ਕੁਛ ਸਿੰਘਾਂ ਨੂੰ ਮਹਾਰਾਜ ਪਿੱਛੇ ਲਾਉਂਦੇ ਨੇ। some of the ਸਿੰਘ ਵਾਹਿਗੁਰੂ ਜੀ ਬੇਨਤੀ ਹੈ ਸੰਗਤ ਦਰਬਾਰ 'ਚ ਕਥਾ ਸੁਣਦੀ ਹੈ, ਥੋੜਾ ਜਿਹਾ ਗੁਪਤ ਰੱਖਿਓ ਪਹਿਲਾਂ ਜਾਂ ਸਾਈਡ ਤੇ ਲਾ ਲਓ ਮੋਰਚਾ। So Maharaj tells some of the Singhs to sit in the back. Maharaj tells some of the Singhs to stay at the back. ਜਿਵੇਂ ਇੱਕ ਬਹੁਤ ਵੱਡਾ ਕਾਫਲਾ ਜਾ ਰਿਹਾ ਹੈ, ਬੇਅੰਤ ਘੋੜੇ, ਬੇਅੰਤ ਫੌਜਾਂ ਮਹਾਰਾਜ ਦੇ ਪਰਿਵਾਰ ਵਿੱਚ। Again ਭਾਈ ਰਤਨ ਸਿੰਘ ਜੀ tells us of battle tactics. ਇਹ ਜੰਗ ਯੁੱਧ ਦੀ ਨੀਤੀਆਂ ਹੁਣ ਭਾਈ ਰਤਨ ਸਿੰਘ ਜੀ ਦੱਸਦੇ ਨੇ ਕਿ ਕੁਛ ਜਿਹੜੇ ਬੜੇ ਤਕੜੇ ਬਲੀ ਸਿੰਘ ਸੀ ਉਹਨਾਂ ਨੂੰ ਮਹਾਰਾਜ ਨੇ ਪਿੱਛੇ ਲਾਇਆ। Maharaj put some of the strongest warriors at the back because they knew that the hill Raji would attack from the rear. ਨਾਮਦਾਰ ਤੇ ਜੋ ਗੁਰ ਭਾਏ। ਉਹ ਜਿਹੜੇ ਪੂਰੇ ਜੰਗੀ ਯੋਧੇ ਸੂਰਮੇ ਸਨ, those Sikhs who were very hardened in battle and experienced in warfare, those Sikhs were given the responsibility of protecting the rear caravan of the Sikhs. ਇਸੀ ਤੌਰ ਕੁਛ ਮੋਹਰੇ ਕੀਏ। And in the same way Guru Gobind Singh Ji put some of their warriors at the front. ਇਸੇ ਤਰ੍ਹਾਂ ਮਹਾਰਾਜ ਅੱਗੇ ਵੀ ਕੁਛ ਸਿੰਘਾਂ ਨੂੰ ਘੱਲਦੇ ਨੇ। ਕਿਛਕ ਦੋਵੱਲੀ ਥੇ ਕਰ ਦੀਏ। So Dawali means on both sides. On both sides Guru Gobind Singh Ji also placed some Gursikhs to protect them from being outflanked. So essentially Maharaj builds a perimeter around the Gursikhs of the Khalsa who are Shastradhari and Tyar Pratyar, so that they can protect the Sikhs as they leave Anandpur Sahib. ਕਬੀਲੇ ਤੇਰੋ ਮੱਧ ਛਪਾਈ। ਜਿਹੜੇ ਸਿਆਣੇ ਬਜ਼ੁਰਗ ਸਿੱਖ ਸਨ ਜਾਂ ਮਾਤਾਵਾਂ ਸਨ ਉਹਨਾਂ ਨੂੰ ਬਚਾ ਲੈ ਰੱਖਿਆ। So in this way we have an entire ring protecting the Sikhs, with the old and the elderly and the women contained within the middle of that caravan. ਸਤਿਗੁਰ ਭਇਓ ਨ ਕਰਨ ਸਹਾਈ। ਤੇ ਆਪ ਗੁਰੂ ਗੋਬਿੰਦ ਸਿੰਘ ਜੀ ਨਾਲ ਸਹਾਇਤਾ ਦੇ ਵਿੱਚ ਸਿੰਘਾਂ ਨਾਲ ਚੜ੍ਹਦੇ ਨੇ। And Maharaj protecting the Sikhs themselves rides along with them outside from Anandpur Sahib. ਕਿਉਂਕਿ remember Guru Gobind Singh Ji was not willing to have their own Sikhs slaughtered regardless if they had disowned Maharaj or went against the hukum. Maharaj still, when they decided they were intent on leaving, took the utmost steps that they could to protect the Sikhs. ਅੱਛਾ ਬੜਾ ਪਹਾੜੀਏ ਧਾਈ। ਪਿੱਛੋਂ ਪਹਾੜੀ ਰਾਜੇ ਆਪਣਾ ਹਮਲਾ ਕਰਦੇ ਨੇ। ਜਿਵੇਂ ਜਿਵੇਂ ਸਿੰਘ ਪਿਆਰੇ ਅਨੰਦਪੁਰ ਸਾਹਿਬ ਵਿੱਚੋਂ ਆਉਂਦੇ ਨੇ, in the way that the Singhs come out from Anandpur Sahib, the ਪਹਾੜੀ ਰਾਜੇ ਜਿਹੜੀਆਂ ਇਹਨਾਂ ਨੇ ਸੋਹਾ ਖਾਧੀਆਂ ਸੀ ਉਹ ਤਾਂ ਹੁਣ ਝੂਠੀਆਂ ਪੈ ਗਈਆਂ। Renouncing the oaths that they had sworn upon their gods, now attack the Sikhs instead. ਮਾਰ ਸਿੰਘ ਨੇ ਤੇ ਦਈ ਹਟਾਈ। ਤੇ ਸਿੰਘ ਹੁਣ ਜਿਹੜੇ ਜੰਗੀ ਸੀਗੇ ਭਾਈ ਉਦੇ ਸਿੰਘ ਵਰਗੇ ਜਿਨ੍ਹਾਂ ਨੇ ਕੇਸਰੀ ਚੰਦ ਦੇ ਸਿਰ ਲਾਏ। Many mighty warriors like ਭਾਈ ਉਦੇ ਸਿੰਘ ਜੀ who killed ਕੇਸਰੀ ਚੰਦ, one of the ਪਹਾੜੀ ਰਾਜੇ that had sworn to kill Guru Gobind Singh Ji. ਇਹੋ ਜਿਹੇ ਜੰਗੀ ਸੂਰਮੇ ਮਹਾਰਾਜ ਨੇ ਪਿਛਲੇ ਪਾਸੇ ਘੱਲੇ ਸੀ ਜਿਨ੍ਹਾਂ ਨੇ ਪਹਾੜੀਆਂ ਦੀਆਂ ਭਾਜੜਾਂ ਪਵਾਈਆਂ ਹੈ। ਅੱਗੇ ਚੜ ਗਇਓ ਸਰਸਾ ਨੀਰ। ਪਰ ਜਿਵੇਂ ਪਿੱਛੋਂ ਫੌਜਾਂ ਆਈਆਂ ਸੀਗੀਆਂ ਹੁਣ ਅੱਗੇ ਵੀ ਸਰਸਾ ਨਦੀ ਆ ਗਈ ਹੈ। So on one side they're being attacked by the army, from the rear and front now they encounter the Sarsa Nadi, the river Sarsa, which was flowing ferociously. ਭਾਈ ਦੋਏ ਵੱਲੋਂ ਬੜ ਭੀੜ। ਤੇ ਹੁਣ ਇੱਕ ਦੋਨੋਂ ਪਾਸਿਓਂ ਖਿਆਈ ਹੋ ਗਈ, ਇੱਕ ਪਾਸਿਓਂ ਫੌਜਾਂ ਚੜ ਕੇ ਆ ਰਹੀਆਂ, ਇੱਕ ਪਾਸੇ ਸਰਸਾ ਨਦੀ ਗੱਜ ਰਹੀ ਹੈ। The Sikhs now encounter great difficulty and find themselves between a mighty flowing river and an army pursuing them. ਲੋਕਾਂ ਕੋ ਛੁੱਟ ਗਏ ਧੀਰ। ਤੇ ਲੋਕਾਂ ਦੇ ਵਿੱਚ ਫੇਰ ਮਨਾਂ 'ਚ ਡਰ ਆ ਗਿਆ। In such a situation, in such calamity, people were overcome by confusion, people were overcome by fear. ਕਿੱਥੋਂ ਨਿਕਲ ਸਕਦੇ ਸੀ ਸਿੱਖ, ਉੱਥੋਂ ਦੇ ਨਿਕਲਦੇ ਸੀ। Wherever they could find a way of escaping, of jumping into the river, of going into the hills, whatever people were able to do, they tried to flee in order to save their lives.
ਜੋ ਕਉ ਮੁੜ ਪਾਛੈ ਗਇਓ। ਜਿਹੜਾ ਕੋਈ ਪਿੱਛੇ ਨੂੰ ਮੁੜ ਕੇ ਗਿਆ, whoever thought that instead of going towards the river they would be able to go back, ਹਾਂਜੀ। ਸੋ ਤੋ ਲੁੱਟ ਪਹਾੜੀਆਂ ਲਿਓ। ਉਹਨਾਂ ਨੂੰ ਤਾਂ ਪਹਾੜੀਆਂ ਦੀਆਂ ਫਿਰ ਲੁੱਟਾਂ ਪਈਆਂ। The ਪਹਾੜੀ ਰਾਜੇ, the chiefs and their armies attacked those Sikhs who tried to run backwards instead of through the Khalsa Nadi। ਵੜ ਜੋ ਅੱਗੇ ਮਦ ਦਰਿਆ। ਪਰ ਜਿਹੜੇ ਵੀ ਦਰਿਆ 'ਚ ਵੀ ਵਿਚਾਰੇ ਵਰਦੇ ਸੀ, those that had gone into the river, ਸੋ ਰੁੜ ਗਇਓ ਕਿਤ ਹੱਥ ਨਾ ਆਏ। ਉਹ ਤਾਂ ਰੁੜ ਗਏ, ਉਹਨਾਂ ਦੇ ਤਾਂ ਹੱਥ ਹੀ ਨਹੀਂ ਕੁਛ ਹੁੰਦਾ ਸੀਗਾ। The river was flowing so fast that they were caught up in the waves of that river, and many Gursikhs, and hundreds if not thousands, lost their life during that time। ਦੋਹਰਾ ਦਿਵਸ ਚੜਿਓ ਲਾਗਾ ਭਰਿਓ ਉਤਰ ਗਇਓ ਕਿਛ ਨੀਰ। So in this way, Bhai Ratan Singh Ji now tells us that on that day a great calamity fell upon the Sikhs. Thousands of Sikhs lost their life in this great difficult time। ਕੋ ਅੱਗੇ ਕੋ ਪਾਛੈ ਵੜਿਓ ਧਰਿਓ ਨਾ ਕਿਨਹੂ ਧੀਰ। Whether they went back or whether they went forward, both were paths to certain death। ਉਹ ਮੌਤ ਦਾ ਰਾਹ ਸੀ, ਭਾਵੇਂ ਹੁਣ ਪਿੱਛੇ ਮੁੜ ਕੇ ਫੌਜਾਂ ਨਾਲ ਮੁਕਾਬਲਾ ਕਰਕੇ ਮਰੋ ਜਾਂ ਹੁਣ ਅੱਗੇ ਜਾ ਕੇ ਸਰਸਾ ਨਦੀ ਵਿੱਚ ਡੁੱਬ ਗੋ। ਇਹੋ ਜਿਹੀ ਔਖਿਆਈ ਆ ਗਈ ਸੀ ਉਸ ਸਮੇਂ ਗੁਰਸਿੱਖਾਂ ਨੂੰ। ਸਾਹਿਬਜ਼ਾਦੇ ਛੱਡ ਦਿਓ ਰਹੇ ਸੋ ਸਤਿਗੁਰ ਸਾਥ। ਸੋ ਜਿਹੜੇ ਵੱਡੇ ਸਾਹਿਬਜ਼ਾਦੇ ਸੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਪਾਸ ਰਹੇ। The older ਸਾਹਿਬਜ਼ਾਦੇ with ਗੁਰੂ ਗੋਬਿੰਦ ਸਿੰਘ ਜੀ। ਛੋਟੇ ਛੋਟੇ ਗਏ ਵੱਡ ਮਾਤ ਸੰਗ ਭਈ ਐਸੀ ਕੁਛ ਬਾਤ। ਸੋ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਉਹ ਮਾਤਾ ਗੁਜਰੀ ਦੇ ਨਾਲ। The two youngest ਸਾਹਿਬਜ਼ਾਦੇ with ਮਾਤਾ ਗੁਜਰੀ ਜੀ, the mother of ਗੁਰੂ ਗੋਬਿੰਦ ਸਿੰਘ ਜੀ। ਚੌਪਈ ਵਕਤ ਭਾਰੀ ਅਤ ਸਭ ਪਰ ਆਇਓ। ਭਾਈ ਰਤਨ ਸਿੰਘ ਜੀ ਕਹਿੰਦੇ ਨੇ ਉਹ ਇੱਕ ਬਹੁਤ ਭਾਰੀ ਵਕਤ ਸਾਰਿਆਂ ਤੇ ਪਿਆ। This was a very dark time that befell upon all the Sikhs। ਕਉ ਕਿਤ ਵੱਲ ਧਾਇਓ। That people ended up in all different directions. Even those who had survived the ferocious waves of the river or managed to find a way out became separated from each other। ਐਸਾ ਸਮਾਉ ਹਾਂ ਵਰਤ ਗਇਓ। This was the time, this was the calamity। ਇੰਨਾ ਭਿਆਨਕ ਭੈੜਾ ਸਮਾਂ ਉਸ ਸਮਾਂ ਭਾਈ ਰਤਨ ਸਿੰਘ ਜੀ ਕਹਿ ਰਹੇ ਨੇ ਆਇਆ ਸੀ ਗੁਰਸਿੱਖਾਂ ਤੇ। ਸ੍ਰੀ ਕ੍ਰਿਸ਼ਨ ਪਰ ਜਿਮ ਥੋ ਆਇਓ। ਜਿਵੇਂ ਕ੍ਰਿਸ਼ਨ ਭਗਵਾਨ ਦਾ ਵੀ ਇੱਕ ਸਮਾਂ ਆਇਆ ਸੀਗਾ ਜਦੋਂ ਇੱਕ ਮਲੇਸ਼ 3 ਕਰੋੜ ਫੌਜ ਲੈ ਕੇ ਉਹਨਾਂ ਤੇ ਚੜ ਕੇ ਆਇਆ ਸੀ। Even Krishna Bhagwan at one time had to flee, Bhai Ratan Singh tells us। ਨਠਿਓ ਭਗਵਾਨ ਕਲ ਜਮ ਨਹੁ ਹਾਰੀ। That even when he was unable to face the mighty army that this demon had brought before him, Krishna had to flee। And in this way, Guru Sahib Ji tells us the Gursikhs felt as if great demons had fallen upon them at Anandpur Sahib। ਲੁਕਿਓ ਜਾਏ ਖੜ ਮੁਚੰਗਰ ਵਾਰੀ। There was no possibility of hiding। ਲੋਕਾਂ ਦਾ ਕਿਸੇ ਪਾਸੇ ਰਾਹ ਹੀ ਨਹੀਂ ਸੀਗਾ ਗੁਰਸਿੱਖਾਂ ਨੂੰ। ਬਹੁਤ ਫੌਜ ਪਹਾੜੀਆਂ ਕੀ ਪਈ। ਕਿਉਂਕਿ ਫੌਜ ਇੰਨੀ ਜ਼ਿਆਦਾ ਸੀਗੀ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਮਹਾਰਾਜ ਅਨੰਦਪੁਰ ਸਾਹਿਬ ਤੋਂ ਬਾਹਰ ਆਏ, ਸਿੱਖ ਚਾਰ ਪਾਸਿਓਂ, ਹੁਣ ਕੋਈ ਨਦੀ ਵੱਲੋਂ ਕਿੱਧਰੋਂ ਗਿਆ। They sent messages in all 4 directions। ਤੇ ਚਾਰੇ ਪਾਸੇ ਇਹਨਾਂ ਨੇ ਫੌਜ ਘੱਲੀ ਸੀ ਕਿ ਜਿੱਥੇ ਜਿੱਥੇ ਤੁਹਾਨੂੰ ਗੁਰਸਿੱਖ ਮਿਲਦੇ ਨੇ ਉਹਨਾਂ ਨੂੰ ਉੱਥੋਂ ਸ਼ਹੀਦ ਕੀਤਾ ਜਾਵੇ। Wherever you find the Gursikhs spread through Anandpur Sahib, they should be killed। ਬਹੁਤ ਫੌਜ ਪਹਾੜੀਆਂ ਕੀ ਪਈ। And in this way there was hundreds of thousands of soldiers that had descended from the hills upon the Sikhs। ਚੁੱਕ ਚੌਕੜੀ ਸਭ ਹਨ ਗਈ। And Bhai Ratan Singh Ji tells us that they killed a great amount of Sikhs। ਬਰੂਦ ਰਾਮ ਜੰਗੇ ਗਿਲ ਭਏ। They'd formed a ring around the Sikhs। They'd formed a ਘੇਰਾ around the Sikhs। ਜਿਹੜੇ ਸਿੰਘਾਂ ਕੋਲ ਰਾਮ ਜੰਗੇ ਦਾ ਸੀਗਾ, ਗੋਲੇ ਸੀਗੇ ਜਾਂ ਮਸਾਲਾ ਸੀਗਾ, ਉਹ ਮਸਾਲਾ ਵੀ ਗਿੱਲਾ ਹੋ ਗਿਆ ਸੀਗਾ ਨਦੀ ਦੇ ਵਿੱਚ। ਉਹ ਨਾ ਕਿਸੇ ਕੰਮ ਦਾ ਰਿਹਾ ਕਿ ਸਿੰਘ ਪਹਾੜੀਆਂ ਵੱਲ ਗੋਲੀਆਂ ਮਾਰ ਕੇ ਉਹਨਾਂ ਨੂੰ ਮਾਰ ਦੇਣ। They lost the ability to use their firearms due to the water getting into the gunpowder। ਊਹਾਂ ਚਲਨ ਤੇ ਸੋ ਰਹਿ ਗਏ। ਉਹ ਤਾਂ ਚਲਾਏ ਨਹੀਂ ਗਏ ਸਿੱਖਾਂ ਤੋਂ because they were not able to use them। ਕਿਸੇ ਨਾ ਪੈਰੀ ਪਨਹੀ ਰਹੀ। ਜੁੱਤੀ ਵੀ ਕਿਸੇ ਸਿੱਖ ਦੇ ਪੈਰ 'ਚ ਨਹੀਂ ਰਹੀ। No Sikhs had any shoes left because they had to flee, run, swim in whichever direction they could। ਐਸੀ ਬਿਪਤ ਸਭ ਹਨ ਪਰ ਪਈ। ਐਸੀ ਔਖਿਆਈ ਸਾਰੇ ਗੁਰਸਿੱਖਾਂ ਤੇ ਆਈ। This difficulty fell on all the Sikhs। ਔਰ ਨਦੀ ਜੋ ਅੱਗੇ ਬਹਤੀ। ਜਿਹੜਾ ਅੱਗੇ ਨਦੀ ਵੱਲ ਜਾਂਦਾ ਸੀ, whoever went forward towards the river, ਉਹਨੇ ਡੁਬਾਈ ਜੋ
ਚੀਜ਼ ਰਹਤੀ। ਭਾਈ ਰਤਨ ਸਿੰਘ ਜੀ says they ultimately drowned, ਉਹ ਤਾਂ ਡੁੱਬ ਗਏ ਸੀ, ਨਾਲ ਜਿਹੜਾ ਵੀ ਕੁਛ ਸੀ ਉਹ ਵੀ ਡੁੱਬ ਗਿਆ। ਸੋ ਬਹੁਤ ਸਾਰਾ ਗੁਰੂ ਦਾ ਖਜ਼ਾਨਾ, ਜਿਵੇਂ ਵਿਚਾਰ ਸਾਗਰ ਗ੍ਰੰਥ, ਬਹੁਤ ਸਾਰਾ ਤੋਸ਼ਖਾਨਾ ਮਹਾਰਾਜ ਦਾ, ਬਹੁਤ ਸਾਰੇ ਗ੍ਰੰਥ ਮਹਾਰਾਜ ਦੇ, ਔਰ ਹੋਰ ਕਿੱਡਾ ਵੱਡਾ ਖਜ਼ਾਨਾ ਉਸ ਸਮੇਂ ਸਰਸਾ ਨਦੀ ਵਿੱਚ ਰੁੜਿਆ ਗਿਆ ਸੀ। was lost in the river Sarsa at that time। ਅੱਗੇ ਆਈ ਰੋਪੜ ਦੁਰਕਾਰੀ। ਤੇ ਐਵੇਂ ਅੱਗੇ ਅੱਗੇ ਜਾਂਦੇ ਮਹਾਰਾਜ ਹੁਣ ਰੋਪੜ ਵੱਲ ਆਏ। ਮਹਾਰਾਜ enters the town of ਰੋਪੜ। ਬਹੁਤ ਪਠਾਨ ਹੋਦ ਜਹਾਂ ਮਾਰੀ। ਉੱਥੇ ਬਹੁਤ ਸਾਰੇ ਪਠਾਨ ਰਹਿੰਦੇ ਸੀ ਰੋਪੜ ਦੇ ਵਿੱਚ। a great amount of Pathans lived within ਰੋਪੜ। ਤੇ ਹੋਤੇ ਨੌਕਰ ਥੇ ਸਤਿਗੁਰ ਘਣੇ। ਇਹ ਕਿਸੇ ਸਮੇਂ ਗੁਰੂ ਘਰ ਦੇ ਵਿੱਚ ਨੌਕਰੀਆਂ ਵੀ ਕਰਦੇ ਰਹੇ। many of these Pathans were employed within the household of the Gurus। ਪਾਵਤ ਇਨਾਮ ਸੋ ਅਣਕਿਣੇ। ਇਹ ਗੁਰੂ ਸਾਹਿਬ ਤੋਂ ਇਨਾਮ ਲੈਂਦੇ ਸੀ। ਮਹਾਰਾਜ used to give them many rewards and prizes and wages। ਘੋੜੇ ਜੋੜੇ ਉਹਨਾਂ ਦੇ ਤਾਂ ਇਨਾਮ। ਘੋੜਿਆਂ ਤੱਕ ਵੀ ਮਹਾਰਾਜ ਨੇ ਇਹਨਾਂ ਨੂੰ ਇਨਾਮ ਦਿੱਤੇ ਸੀ, ਨੌਕਰਾਂ ਨੂੰ। ਮਹਾਰਾਜ ਨੇ even gifted some of these servants horses। ਭਏ ਬੇਈਮਾਨ ਨ ਆਏ ਕਾਮ। ਪਰ ਉਹ ਸਮੇਂ ਜਦੋਂ ਮਹਾਰਾਜ ਤੇ ਫੌਜਾਂ ਪਿੱਛੇ ਪੈਂਦੀਆਂ ਸੀ, ਗੁਰੂ ਸਾਹਿਬ ਰੋਪੜ ਆਏ, ਉਦੋਂ ਬੇਈਮਾਨ ਲੋਕ ਕਿਸੇ ਕੰਮ ਦੇ ਨਹੀਂ ਆਏ। those people with their honor were of no use। ਦੋਹਰਾ ਸਤਿਗੁਰ ਉਨ ਸਯੋ ਹਿਤ ਰਖਤ ਤਿਨ ਦੇਤ ਵੱਡੇ ਸਿਰ ਪਾਉ। ਮਹਾਰਾਜ ਉਹਨਾਂ ਨੂੰ ਕੋਲ ਰੱਖਦੇ ਸੀ, ਸਰੋਪੇ ਦਿੰਦੇ ਸੀ। ਮਹਾਰਾਜ used to honor these people at one time। ਵਹੁ ਲੜਤ ਪਹਾੜੀਆਂ ਸੰਗ ਗੁਰ ਉਨ ਕੀ ਕਰਤ ਸਹਾਈ। ਮਹਾਰਾਜ ਨੂੰ ਐ ਸੀ ਕਿ ਉਹ ਪਠਾਨ ਲੋਕ ਹੈ, ਪਹਾੜੀ ਰਾਜ ਨਾਲ ਆਪਣਾ ਜੰਗ ਹੋਊਗਾ ਤੇ ਪਠਾਨ ਆਪਣੀ ਮਦਦ ਕਰਨਗੇ। ਮਹਾਰਾਜ did so thinking that perhaps these Pathans would assist in the event that the Pahadi Raja would engage in warfare against the Sikhs। ਚੌਪਈ ਸਤਿਗੁਰ ਉਨਕੇ ਘਰ ਕੋ ਗਏ। ਮਹਾਰਾਜ ਉਹਨਾਂ ਦੇ ਘਰਾਂ 'ਚ ਗਏ, ਪਠਾਨਾਂ ਦੇ, ਜਿੱਥੇ ਜਿੱਥੇ ਕੋਈ ਪਿਆਰ ਨਾਲ ਸੱਦਦਾ ਸੀਗਾ ਜਾਂ ਜਾਣ ਪਛਾਣ ਸੀਗੀ ਗੁਰਸਿੱਖਾਂ ਦੀ। ਸਦੇ ਜਾਏ ਸੋ ਬੇਮੁਖ ਭਏ। ਇਹ ਤਾਂ ਬੇਮੁਖ ਸੀਗੇ। ਬਹੁਤ ਸਾਰੇ ਥਾਵਾਂ ਤੋਂ ਜਿੱਥੇ ਗੁਰੂ ਸਾਹਿਬ ਜਾਂਦੇ ਸੀ ਉਹ ਮੋੜਦੇ ਸੀ। ਉਹ ਡਰ ਪੈਂਦੇ ਸੀ ਵੀ ਨਾ ਮਹਾਰਾਜ ਸਾਡੇ ਨਾ ਆਇਓ, ਸਾਡੇ ਪਿੰਡ ਨਾ ਆਇਓ, ਸਾਡੇ ਘਰ ਨਾ ਆਇਓ, ਵੀ ਪਿੱਛੇ ਮੁਗਲ ਫੌਜਾਂ। they were afraid that the Mughals would pursue them and come to their house in search of Guru Gobind Singh Ji। ਹੋਤੀ ਹਵੇਲੀ ਉਨ ਤੜਕੀ ਬਣਾਈ। ਉਹਨਾਂ ਕੋਲ ਹਵੇਲੀ ਸੀਗੀ ਇੱਕ, ਜਿੱਥੇ ਮਹਾਰਾਜ ਨੇ ਵਿਚਾਰਿਆ ਕਿ ਅਸੀਂ ਉੱਥੋਂ ਜੰਗ ਕਰਾਂਗੇ। they had one mansion there that Guru Gobind Singh Ji thought was suitable for war। Maharaj wanted to use this haveli to make a stand against the armies that were coming towards them। ਚਾਹਿਓ ਗੁਰੂ ਵੜ ਕਰੀਏ ਲੜਾਈ। ਜਿੱਥੇ ਉਹ ਉਸੇ ਹਵੇਲੀ ਵਿੱਚ ਮਹਾਰਾਜ ਲੜਨਾ ਚਾਹੁੰਦੇ ਸੀ। ਮਹਾਰਾਜ wanted to fortify that mansion to use as a base। ਉਨ ਵੜਨ ਦੀਨੇ ਲਏ ਪਟ ਅਹਾੜੀ। ਉਹਨਾਂ ਨੇ ਮਹਾਰਾਜ ਨੂੰ ਵੜ ਨਹੀਂ ਦਿੱਤਾ। they did not give Maharaj permission or access to that haveli। they did not let Maharaj use that place with their armies। ਸੋਈ ਹਵੇਲੀ ਦਰਿਆਈ ਰੁੜਾਈ। ਮਹਾਰਾਜ ਦੇ ਬਚਨ ਹੋਏ ਨੇ ਕਿ ਇਹ ਹਵੇਲੀ ਕਿਸੇ ਸਮੇਂ ਦੇ ਵਿੱਚ ਇਹ ਵੀ ਦਰਿਆ ਵਿੱਚ ਰੁੜੇ ਜਾਣਗੇ। ਮਹਾਰਾਜ said that these houses that you avoid by protecting and not giving shelter to the Sikhs, they too will be lost in a great calamity and floods। ਜਬ ਭਏ ਪਠਾਨ ਲੋਧੀ ਬੇਈਮਾਨ। ਇਹ ਪਠਾਨ ਜਿਹੜੇ ਸੀ ਇਹ ਬੇਈਮਾਨ ਨਿਕਲੇ। they turned out to be people without honor। ਸਤਿਗੁਰ ਕਹਿਓ ਤੁਮ ਰਹਿ ਨਾ ਮਕਾਨ। ਵੀ ਤੁਹਾਡੇ ਜਿਹੜੇ ਮਕਾਨ ਹੈ ਇੱਥੇ ਨਹੀਂ ਰਹਿਣਗੇ। ਮਹਾਰਾਜ says that your houses will not be here for long। ਫੇਰ ਗੁਰੂ ਵੱਲ ਕੋਟਲੇ ਗਏ। ਫਿਰ ਕੋਟਲੇ ਵਿੱਚ ਮਹਾਰਾਜ ਗਏ। ਅੱਗੇ ਨੂੰ ਮਹਾਰਾਜ ਹੁਣ ਵੱਧ ਰਹੇ ਨੇ। ਮਹਾਰਾਜ goes ahead on to the next town। ਉਹਨੇ ਦਰਵਾਜ਼ੇ ਖੋਲ ਦਿਖਾਏ। ਉਹਨਾਂ ਨੇ ਤਾਂ ਮਹਾਰਾਜ ਦੀ ਚੰਗੀ ਸੇਵਾ ਕੀਤੀ। ਦਰਵਾਜ਼ੇ ਖੋਲ ਕੇ ਮਹਾਰਾਜ ਨੂੰ ਕਿਲੇ ਵਿਖਾਉਂਦੇ ਨੇ। ਮਹਾਰਾਜ ਹਵੇਲੀ ਦੇਖੋ ਆਪਦੀ ਪਸੰਦ ਦੀ, ਜਿੱਥੇ ਤੁਹਾਨੂੰ ਠੀਕ ਲੱਗਦਾ ਹੈ ਉੱਥੇ ਆਪਣੀ ਫੌਜਾਂ ਦੇ ਆਸਣ ਲਾਓ। they allowed Guru Gobind Singh Ji, welcomed Guru Gobind Singh Ji and gave him the option of setting up base wherever they saw fit। ਸੋ ਸਤਿਗੁਰ ਨਾ ਪਸੰਦ ਆਈ। ਪਰ ਮਹਾਰਾਜ ਨੂੰ ਪਸੰਦ ਨਹੀਂ ਆਇਆ ਵੀ ਇਹ ਜਗ੍ਹਾ ਵਧੀਆ ਨਹੀਂ ਹੈਗੀ ਫੌਜ ਦੇ ਮੋਰਚੇ ਲਈ। this is not the best place for us to fortify। ਹੋਤੀ ਨਾ ਹਵੇਲੀ ਕਰਨ ਲਗਾਈ। that was not the most appropriate, it was not suitable। Maharaj did not think it was one that could be well fortified। ਤੋ ਸਤਿਗੁਰ ਲੰਘ ਨਦਰ ਪਸਾਰੀ। ਤੇ ਅੱਗੇ ਹੁਣ ਮਹਾਰਾਜ ਫਿਰ ਰੋਪੜ ਤੋਂ ਹੁਣ ਅੱਗੇ ਵਧੀ ਜਾਂਦੇ ਨੇ। ਮਹਾਰਾਜ goes forward now continually। ਜਾਏ ਦੇਖੇ ਚਮਕੌਰ ਉੱਚੀ ਅਟਾਰੀ। ਤੇ ਚਮਕੌਰ ਦੇ ਵਿੱਚ ਇੱਕ ਉੱਚੀ ਗੜੀ ਸੀ। ਮਹਾਰਾਜ sees a mud fortress in ਚਮਕੌਰ that they could see was at a height। now because it was already built with strategic defense in mind, given that it was at a height, Maharaj thinks that this site at Chamkaur may be the most appropriate।
ਸਤਿਗੁਰ ਉਤਬਲ ਕਰੀ ਸਵਾਰੀ। ਸੋ ਮਹਾਰਾਜ ਆਪਣੇ ਫੌਜਾਂ ਸਮੇਤ ਹਨ ਉਸ ਚਮਕੌਰ ਗੜੀ ਵੱਲ ਸਵਾਰੀ ਘੋੜਿਆਂ ਤੇ ਕਰਦੇ ਨੇ। ਮਹਾਰਾਜ on horseback now heads towards this fortress at ਚਮਕੌਰ। ਜਾਏ ਦੇਖੀ ਇੱਕ ਹਵੇਲੀ ਭਾਰੀ। ਉੱਥੇ ਮਹਾਰਾਜ ਨੂੰ ਹਵੇਲੀ ਬਹੁਤ ਚੰਗੀ ਲੱਗੀ ਹੈ ਵੀ ਇੱਥੇ ਫੌਜਾਂ ਦੇ ਮੋਰਚੇ ਲੱਗ ਜਾਣਗੇ, ਇੱਥੇ ਜਿਹੜੇ ਦੁਸ਼ਮਣ ਆਉਣਗੇ ਇਹਨਾਂ ਨੂੰ ਆਪਾਂ ਡਟ ਕੇ ਜਵਾਬ ਦੇਵਾਂਗੇ ਤੀਰ ਕਮਾਨ ਰਾਹੀਂ ਜਾਂ ਹੋਰ ਸ਼ਾਸਤਰਾਂ ਰਾਹੀਂ। The Singhs thought that this was a place where they would have some sanctuary and that they would be able to put up an effective stand against the Mughals. ਦੋਹਰਾ ਰਾਉ ਪਕਰ ਬਾਰਹੁ ਲਇਓ ਹਵੇਲੀ ਲਈ ਖੁਲਵਾਈ। ਸੋ ਇੱਥੇ ਹੀ ਅੱਜ ਸਾਧ ਸੰਗਤ ਦੀ ਕਥਾ ਦੀ ਸਮਾਪਤੀ ਹੈ। ਜਿਹੜਾ ਅਗਲਾ ਪ੍ਰਸੰਗ ਹੈ ਉਹ ਹੁਣ ਚਮਕੌਰ ਦੀ ਜੰਗ ਦਾ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ। The next ਪ੍ਰਸੰਗ will now talk of the battle at ਚਮਕੌਰ ਸਾਹਿਬ and the ਸ਼ਹੀਦੀ of the ਵੱਡੇ ਸਾਹਿਬਜ਼ਾਦੇ। ਸੋ ਹੁਣ ਕੀਰਤਨ ਦਾ ਸਮਾਂ ਹੋਇਆ, ਉਸ ਤੋਂ ਉਪਰੰਤ ਰਹਿਰਾਸ ਆਰਤੀ ਆਰਤੇ ਦੇ ਜਾਪ ਹੁਣ ਨੇ। ਇਸੇ ਤਰ੍ਹਾਂ ਹੀ ਦਰਬਾਰ ਸਾਹਿਬ ਦੇ ਵਿੱਚ ਹਾਜ਼ਰੀਆਂ ਭਰ ਕੇ ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਕਥਾ ਵਿਚਾਰਾਂ ਕਰਦਿਆਂ ਹੋਈਆਂ ਨਿੱਕਾ ਪ੍ਰਕਾਰ ਦੀਆਂ ਗਲਤੀਆਂ ਜਾਣ ਪਛੇ ਸਮਝ ਕੇ ਮਾਫ਼ ਕਰਨਾ ਜੀ। ਆਓ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਸਤਿਗੁਰ ਉਤਬਲ ਕਰੀ ਸਵਾਰੀ, ਜਾਏ ਦੇਖੀ ਇੱਕ ਹਵੇਲੀ ਭਾਰੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਕਾਰੇ ਗਜਾਵੇ ਨਿਹਾਲੋ ਜਾਵੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।